ਮਤਲਬ ਕਿ ਅਗਲਾ ਮੱਝ ਡੱਕ ਲੈਂਦਾ ਚੋਣ ਤੋਂ। ਠੀਕ ਹੈ। ਜਿਵੇਂ ਲਾ ਲਓ ਮੱਝ ਚੋਣੀ ਅਗਲੇ ਨੇ ਸਵੇਰੇ 6 ਵਜੇ ਤੇ ਵੀਡੀਓ ਵਾਲੇ ਨੇ ਆਉਣਾ 10 ਵਜੇ 9-10 ਵੱਜ ਹੀ ਜਾਂਦੇ ਨੇ ਅਗਲੇ ਨੂੰ ਕਿਸੇ ਦੇ ਘਰ ਜਾਣ ਬਾਕੀ ਮੌਸਮ ਹੁਣ ਠੰਡਾ ਅਗਲਾ ਮੌਸਮ ਠੰਡਾ ਕੋਈ ਧੁੰਦ ਲੈਂਦੇ ਹਨ ਉਹ ਅਗਲਾ ਮੱਝ ਚੋਂਦਾ ਕੋਈ ਨਹੀਂ ਉਹਨਾਂ ਚ। ਮੱਝ ਜਦੋਂ ਆਪਾਂ ਚੋਣੀ ਕੋਨੀ ਲਾ ਲਓ 3-4 ਘੰਟੇ ਉਹਦਾ ਟਾਈਮ ਅਗਾ ਤੁਰ ਗਿਆ ਉਹ ਆਪਾਂ ਨੂੰ ਵੀਡੀਓ ਚ ਉਹਦਾ ਵਧੀਆ ਬੋਡੀ ਸਟਰਕਚਰ ਹੀ ਵਧੀਆ ਗਵਾਨਾ ਦੁੱਧ ਨੇ ਲਾਇਆ ਹੁੰਦਾ ਆਪਾਂ ਨੂੰ ਪਸੰਦ ਆ ਜਾਂਦੀ ਮੱਝ। ਸਹੀ ਗੱਲ ਹੈ। ਆਪਾਂ ਕੀ ਕਰਨੇ ਆਪਾਂ ਨੂੰ ਇਹ ਹੁੰਦਾ ਵੀ ਇੰਨੇ ਕੁ ਪੈਸਿਆਂ ਜਿੰਨੇ ਕੁ ਬਾਈ ਨੇ ਪੈਸੇ ਮੰਗੇ ਹੁੰਦੇ ਨੇ ਆਪਾਂ ਨੂੰ ਮੱਝ ਜ਼ਿਆਦਾ ਦੁੱਧ ਵਾਲੀ ਲੱਗਦੀ ਹੈ। ਉਹ ਤਾਂ ਇੱਕ ਡੱਕੀ ਹੁੰਦੀ ਹੈ ਇੱਕ ਹਿਸਾਬ ਦੀ 2-4 ਘੰਟੇ। ਇਹ ਬੜਾ ਮੇਨ ਪੁਆਇੰਟ ਹੈ ਵੀ ਤੁਸੀਂ ਮੱਝ ਮੈਂ ਤਾਂ ਨਾ 3 ਟਾਈਮ ਹੀ ਚੋ ਕੇ ਲਿਆ ਕਰੋ।